Velo da ida guarda, guarda. ਪਤਾ ਨਹੀਂ ਭਾਈ ਆਪਾਂ ਦਾ ਵੱਡੀਆਂ ਕੀ ਰੇਟ ਦਿੰਦੇ ਨੇ ਕੀ ਲੈਂਦੇ ਨੇ ਕੀ ਤੂੰ ਬਤਾਓ ਕਢਵਾਣਵਾ ਮਨੀ ਪੁੱਛ ਫਿਰ ਮਾਲਕ ਨੂੰ ਮੈਨੂੰ ਕਿਉਂ ਪੁੱਛੀ ਮਾਲਕ ਨੂੰ ਪਤਾ ਮਾਲਿਕ ਤੂੰ ਯਾਰ ਕੋ ਮਿਲੀ ਦੁਕਾਨ ਆਪਾਂ ਤਾਂ ਪਤਾ ਹੀ ਨਹੀਂ ਯਾਰ ਕੀ ਰੇਟ ਤੁਹਾਡੇ ਪਿੰਡ ਦਾ ਪਿੱਛੇ 1700 ਲੈਂਦੇ ਪੰਜਾਬੀ ਦਾ 1700 ਵੱਡੇ ਭਾਈ ਇੱਥੋਂ ਦਾ ਪਤਾ ਨਹੀਂ ਤੁਹਾਡੇ ਪਿੰਡ ਦਾ हाँ मेल बदला मारा है यार भेड़ तो कब ही होएगी दिया हाँ वो लगा रखे हाँ हमारे वहाँ जोर लगा मुँह है नहीं चाहिए देखना जोर लगा मैं तेरे ऊँचों को दिखेगा लगाओ को नहीं इसको मारने जोर लगा ना मेरे से नहीं चल पड़े और कर चल चल उधर है ये पेज का पाओ तो कहीं चल गया नंबर है कोई घंटी मारा मालिक नु खर्चा यार 2 मिनट दोबारा बोली थोड़ा पा यार उंदे जाओ उथे ਉਹ पेज का तेरे पे ਥੱਲੇ ਪਾ ਦੋ ਤੇ ਸਪੀਡ ਚੇਂਜਰ ਦੇ ਵਿਚਾਲੇ ਪਿਆ ਸਪੀਡ ਚੇਂਜਰ ਦੇ ਆਈ ਥੱਲੇ ਵੱਡੀ ਬੈਲਟ ਜਿਹੜੀ ਚ ਪਈ ਜਾਂਦੇ ਆਪਾਂ ਹਾਂ ਇਹਦੇ ਵਿੱਚ ਵਾਲੇ ਉਹ ਮੋਰੀ ਸਰਾਖ ਚ ਪਾ ਲੈ ਹਾਂ ਇਹਨੇ ਪਾ ਕੇ ਤਾਂ ਉਹਨੂੰ ਘੁਮਾ ਦੇ ਦੂਜੇ ਵੇਲੇ ਦੂਜੇ ਵੇਲੇ